ਸਤਿ ਸ਼੍ਰੀ ਅਕਾਲ ਜੀ, ਮੈਂ ਸੁੱਖ ਸੰਘੇੜਾ ਅਤੇ ਅੱਜ ਅਸੀਂ ਦੱਸਾਂਗੇ ਜੀ ਕਿੱਦਾਂ ਰਿਹਾ ਸਾਡਾ ਐਕਸਪੀਰੀਅੰਸ ਦਲਜੀਤ ਵੀਰੇ ਨਾਲ ਸ਼ੂਟ ਕਰਕੇ। ਸੋ ਫਸਟ ਮੈਂ ਦੱਸੂੰਗਾ ਕਿ ਸਾਨੂੰ ਕਿੱਦਾਂ ਮਿਲਿਆ ਇਹ ਵੀਡੀਓ। ਐਕਚੁਲੀ ਅਸੀਂ ਹੈਪੀ ਰਾਏਕੋਟੀ ਵੀਰੇ ਦੇ ਕਰਕੇ ਮੈਨੂੰ ਲੱਗਦਾ ਇਹ ਪੋਸੀਬਲ ਹੋਇਆ, ਅਤੇ ਐਂਡ ਮੈਨੀ ਕੈਲਕੁਐਸਟ ਸਾਡੇ ਜਿਹੜੇ ਕੈਲੀਫੋਰਨੀਆ ਤੋਂ ਆ ਉਹ ਭਾਅ ਜੀ ਉਹਨਾਂ ਨੇ ਕਾਫੀ ਸਾਡੀ ਹੈਲਪ ਕੀਤੀ ਇਹਨਾਂ ਵਿੱਚ। ਸੋ ਅਸੀਂ ਸ਼ੂਟ ਰੱਖਿਆ ਸੀਗਾ ਜੀ ਹੈਪੀ ਦਾ, ਅਤੇ ਹੈਪੀ ਰਾਏਕੋਟੀ ਦਾ ਮੈਨੂੰ ਫੋਨ ਆਇਆ ਕਹਿੰਦਾ ਯਾਰ ਦਲਜੀਤ ਵੀਰਾ ਪੁੱਛਦਾ ਸੀਗਾ ਤੂੰ ਸ਼ੂਟ ਕਰ ਸਕਦਾ ਆ। ਮੈਂ ਕਿਹਾ ਵੀਰੇ ਆਪਣਾ ਸ਼ੂਟ ਰੱਖਿਆ ਹੋਇਆ ਵੀ ਆਪਾਂ ਤਾਂ ਬਿਜ਼ੀ ਹਾਂ ਉਹਨਾਂ ਦਿਨਾਂ ਵਿੱਚ, ਕਿਉਂਕਿ ਵੀਰੇ ਦੇ ਕੋਲ ਸਿਰਫ 2 ਦਿਨ ਸੀਗੇ। ਹੈਪੀ ਵੀਰਾ ਕਹਿੰਦਾ ਕੋਈ ਚੱਕਰ ਨਹੀਂ ਤੂੰ ਆਪਾਂ ਸ਼ੂਟ ਆਪਾਂ ਬਾਅਦ 'ਚ ਕਰ ਲਵਾਂਗੇ, ਤੈਨੂੰ ਇਹ ਕਰਨਾ ਚਾਹੀਦਾ। ਅਤੇ ਮੈਂ ਵੀਰੇ ਦਾ ਬਹੁਤ ਬਹੁਤ ਥੈਂਕ ਯੂ ਕਰਦਾ, ਅਤੇ ਅਸੀਂ ਉਹਨਾਂ ਦੇ ਕਰਕੇ ਅਸੀਂ ਇਹ ਸ਼ੂਟ ਅਕਸੈਪਟ ਕਰ ਲਿਆ। ਐਕਚੁਲੀ ਅਸੀਂ ਸ਼ੂਟ ਕਰ ਰਹੇ ਸੀਗੇ ਆਪਦੇ ਸਿਟੀ ਹੋਮ ਟਾਊਨ ਤੋਂ 4 ਘੰਟੇ ਦੂਰ ਹਰੀਸ਼ ਵੀਰੇ ਦਾ। ਉਦੋਂ ਫੋਨ ਆਇਆ ਕਿ ਕੱਲ੍ਹ ਨੂੰ ਤੁਹਾਨੂੰ ਐਲਏ ਆਉਣਾ ਪੈਣਾ, ਪਰਸੋਂ ਨੂੰ ਆਪਾਂ ਸ਼ੂਟ ਕਰ ਸਕਦੇ ਹਾਂ। ਸਿਰਫ ਪਰਸੋਂ ਦਾ ਅਤੇ ਨੈਕਸਟ ਡੇ ਸੀਗਾ, ਸਾਡੇ ਕੋਲ 2 ਹੀ ਦਿਨ ਸੀਗੇ। ਸੋ ਅਸੀਂ ਕੀਤਾ ਰਾਤ ਨੂੰ ਉੱਥੋਂ 11-12 ਵਜੇ ਨਿਕਲੇ, ਅਸੀਂ ਟਿਕਟਾਂ ਲਈਆਂ ਅਤੇ ਅਸੀਂ ਸਵੇਰੇ 5 ਵਜੇ ਘਰ ਪਹੁੰਚੇ, ਨਾ 3 ਵਜੇ ਪਹੁੰਚੇ ਅਤੇ 5 ਵਜੇ ਅਸੀਂ ਏਅਰਪੋਰਟ 'ਤੇ ਚਲੇ ਗਏ। ਅਤੇ ਫਿਰ ਮਾਡਲ ਦੀ ਸੀਗਾ ਕਿ ਮੈਨੂੰ ਉਦੋਂ ਆਪਸ਼ਨ ਰੂਪੀ ਨਾਲੋਂ ਵਧੀਆ ਮੈਨੂੰ ਹੋਰ ਕੁਛ ਨਹੀਂ ਲੱਗਿਆ। ਮੈਂ ਰੂਪੀ ਨੂੰ ਪੁੱਛਿਆ, ਮੈਂ ਰੂਪੀ ਤੂੰ ਕਰ ਸਕਦੀ ਹੈ? ਐਂਡ ਸ਼ੀ ਸੈਡ ਲਾਈਕ ਯੈਸ ਆਈ ਕੈਨ ਡੂ, ਬਿਕੋਜ਼ ਮੇਰੀ ਛੋਟੀ ਭੈਣ ਆ, ਉਹ ਮੈਨੂੰ ਕਦੇ ਵੀ ਨਹੀਂ ਇੱਦਾਂ ਕਹਿੰਦੀ ਕਿ ਮੈਂ ਨਹੀਂ ਕਰਨਾ ਜਾਂ ਕੁਛ ਇੱਦਾਂ। ਮੈਂ ਉਸ ਚੀਜ਼ ਦੀ ਬਹੁਤ ਰਿਸਪੈਕਟ ਕਰਦਾ ਉਹਦੀ। ਅਤੇ ਅਸੀਂ ਫਿਰ ਚਲੇ ਗਏ ਆਪਦੀ ਟੀਮ, ਮੈਂ, ਆਕਾਸ਼ ਅਤੇ ਹਰਪਿੰਦਰ ਅਤੇ ਰਵੀ ਸਾਡਾ। ਅਸੀਂ ਚੱਲੇ ਲੋਕੇਸ਼ਨ ਦੇਖਣ, ਲੋਕੇਸ਼ਨ 'ਤੇ ਆ ਗਏ ਪਰ ਸਪੋਟ ਮੈਕਸ ਗੁੱਡ ਸਪੋਟ ਦੇਖਣ ਚੱਲੇ। ਜੱਚ ਰਹੇ ਹੋ ਸਰ? ਵੈਰੀ ਲਾਸਟ ਮਿੰਟ ਸਾਡੇ ਲਈ ਬਹੁਤ ਸਟ੍ਰੈਸ ਸੀ। ਫਿਰ ਸਾਡੀ ਜਿਹੜੀ ਪਿੱਛੇ ਕੈਨੇਡਾ ਟੀਮ ਸੀ ਉਹਨਾਂ ਨੇ ਸਾਡੀ ਬਹੁਤ ਸਪੋਰਟ ਕੀਤੀ, ਆਸ਼ਨਾ ਨੇ ਬਹੁਤ ਹੈਲਪ ਕੀਤੀ। ਸੋ ਐਨੀ ਹਾਓ ਅਸੀਂ ਇਹ ਸ਼ੂਟ ਸਟਾਰਟ ਕਰ ਲਿਆ। ਹੁਣ ਜਿਹੜੀ ਨਰਵਸਨੈਸ ਆ ਉਹ ਤੁਸੀਂ ਇਹ ਦੇਖ ਰਹੇ ਹੋ, ਰੂਪੀ ਕੀ ਬੋਲ ਰਹੀ ਆ ਵਲੌਗ ਵਿੱਚ। ਬਹੁਤ ਸਾਰੀ ਨਰਵਸਨੈਸ ਆ, ਬਹੁਤ ਨਰਵਸ, ਲਾਈਕ ਟਿੱਡ 'ਚ ਬਟਰਫਲਾਈਜ਼ ਨਹੀਂ, ਮੈਂ ਕਿਤੇ ਨਹੀਂ ਆਪਦੀ ਲਾਈਫ 'ਚ ਨਹੀਂ ਬਟਰਫਲਾਈਜ਼ ਫੀਲ ਕੀਤੀਆਂ, ਬਟ ਵਾਹਿਗੁਰੂ ਜੀ ਦੀ ਮਿਹਰ ਨਾਲ ਸਾਰਾ ਕੁਛ ਠੀਕ ਹੋਊਗਾ। ਬਾਏ। ਕੱਟ ਦੋ ਹੁਣ, ਕੱਟ ਦੇ ਹੁਣ, ਮੈਂ ਤਾਂ ਖੋਣ। ਪਹਿਲੇ ਡੇ ਦਾ ਅਸੀਂ 7 ਵਜੇ ਦਾ ਕਾਲ ਟਾਈਮ ਰੱਖਿਆ ਸਵੇਰ ਦਾ, ਬਟ ਕੋਈ ਰੀਜ਼ਨ ਕਰਕੇ ਅਸੀਂ ਸ਼ੂਟ ਹੀ ਨਹੀਂ ਕਰ ਸਕੇ। ਈਵਨਿੰਗ 4-5 ਵਜੇ ਤੱਕ ਅਸੀਂ ਸ਼ੂਟ ਹੀ ਨਹੀਂ ਕਰ ਸਕੇ, ਕਿਉਂਕਿ ਸਾਨੂੰ ਜੋ ਮੈਨੂੰ ਪਰਟੀਕੁਲਰ ਲੈਂਸਿਸ ਵਗੈਰਾ ਚਾਹੀਦੇ ਸੀਗੇ ਉਹ ਮਿਲੇ ਨਹੀਂ ਗਏ, ਕਿਉਂਕਿ ਲਾਸਟ ਮਿੰਟ ਸੀ। ਫਿਰ ਅਸੀਂ ਪਹਿਲੇ ਦਿਨ ਘੋੜਿਆਂ ਵਾਲਾ ਸ਼ੂਟ ਕੀਤਾ, ਹਾਰਸਿਸ ਲੈਣ ਦੇ, ਉਹ ਬੜਾ ਐਕਸਪੀਰੀਅੰਸ ਸੀਗਾ ਨਵਾਂ। ਬਿਕੋਜ਼ ਪਹਿਲਾਂ ਅਸੀਂ ਸੋਚਦੇ ਸੀਗੇ ਕੋਈ ਕਾਰ ਕੂਰ ਪਾਈਏ ਡੈਜ਼ਰਟ ਵਿੱਚ, ਹੈ ਨਾ, ਬਿਕੋਜ਼ ਵਾਈਬਸ ਡਿਫਰੈਂਟ ਚਾਹੀਦੀ ਸੀਗੀ। ਅਤੇ ਮੈਂ ਸੋਚਿਆ ਵੀ ਕਾਰ ਮਸਟੈਂਗ ਸੀਗੀ ਇੱਕ ਬਲੈਕ, ਐਕਚੁਲੀ ਸਾਡੇ ਦਿਮਾਗ 'ਚ ਆਈ। ਫਿਰ ਅਸੀਂ ਸੋਚਿਆ ਯਾਰ ਕਾਰ ਦੇ ਨਾਲੋਂ ਆਪਾਂ, ਕਾਰ ਤਾਂ ਕਾਫੀ ਯੂਜ਼ ਹੋਈ ਹੋਈ ਆ ਡੈਜ਼ਰਟ, ਲੋਕੋ ਹੀ ਬਸ ਦੂਰ ਕਾਰ ਭੱਜ ਰਹੀ ਆ, ਅਤੇ ਅਸੀਂ ਸੋਚਿਆ ਕਿ ਕਾਰ ਦੇ ਉੱਤੇ ਘੋੜਾ ਆਉਂਦਾ, ਘੋੜੇ ਨੂੰ ਲਿਆਓ। ਕਰਿਓ
ਮਾਈ ਘੋੜਾ ਇਸ ਦਾ ਬੱਡਿੰਗ ਆਫ ਦਾ ਦੰਦੀ ਐਂਡ ਦਾ ਸਾਨੂੰ ਕਹਿੰਦੀ ਆ ਕੈਨ ਹੈਂਡਲ ਦੰਦੀ ਵਾਲੇ ਘੋੜੇ ਸੋ ਮੈਂ ਕਿਹਾ ਤੁਸੀਂ ਮੇਰਾ ਲੈ ਲਓ ਓਕੇ ਮੇਰਾ ਨਾਮ ਇਸ਼ਕ ਤੇਰਾ ਨਾਮ ਇਸ਼ਕ ਮੇਰਾ ਨਾਮ ਤੇਰਾ ਨਾਮ ਇਸ਼ਕ ਯੇ ਲਾਲ ਇਸ਼ਕ ਯੇ ਮਲਾਲ ਇਸ਼ਕ ਯੇ ਲਾਲ ਇਸ਼ਕ ਯੇ ਮਲਾਲ ਇਸ਼ਕ ਵੈਰੀ ਕਿਆ ਬਾਤ ਥੈਂਕ ਯੂ ਥੋੜਾ ਥੋੜਾ ਸੁਰ ਗਿਆ ਸੀ ਇਧਰ ਮੇਰੇ ਵਾਂਗੂ ਮੇਰੇ ਵੀ ਜਾਂਦੇ ਸਿੱਖ ਰਹੇ ਨਹੀਂ ਨਹੀਂ ਠੀਕ ਹੈ ਪਰ ਬਹੁਤ ਸੋਹਣਾ ਗਾਇਆ ਮੁੰਡੇ ਨੇ ਬਹੁਤ ਸੋਹਣਾ ਗਾਇਆ ਤਾੜੀਆਂ ਜ਼ੋਰਦਾਰ ਮੁੰਡੇ ਨਾਲ ਥੈਂਕ ਯੂ Very nice. Ending was perfect. Let's wrap, wrap for the day, guys. Bye, Guru. Thank you so much. Bye. ਪਹਿਲੇ ਦਿਨ ਸਾਡਾ ਸ਼ੂਟ ਹੋਇਆ ਅਤੇ ਅਸੀਂ ਜੋ ਸਾਡੇ ਬਹੁਤ ਨਰਵਸ ਸੀਗੇ ਉਹ ਦਿਲਜੀਤ ਵੀਰੇ ਨੇ ਇੰਨਾ ਕੁ ਸਾਨੂੰ ਆ ਕੇ ਕੰਫਰਟੇਬਲ ਕੀਤਾ ਆਪਦਾ ਉਹਨਾਂ ਦਾ ਐਟੀਟਿਊਡ ਜਿਹੜਾ ਸੀਗਾ ਬੜਾ ਕੂਲ ਸੀਗਾ ਕਿ ਸਾਨੂੰ ਲੱਗਿਆ ਨਹੀਂ ਗਾ ਕਿ ਅਸੀਂ ਪਹਿਲੀ ਵਾਰ ਕੰਮ ਕਰ ਰਹੇ ਹਾਂ ਅਸੀਂ ਬੜਾ ਈਜ਼ੀ ਹੋ ਗਏ ਮੈਨੂੰ ਲੱਗਦਾ ਇਹ ਪਲੱਸ ਪੁਆਇੰਟ ਹੁੰਦਾ ਕਿ ਜਦੋਂ ਆਰਟਿਸਟ ਟੀਮ ਨਾਲ ਈਜ਼ੀ ਹੋ ਜਾਂਦਾ ਤਾਂ ਫਿਰ ਆਪਾਂ ਅੰਦਰੋਂ ਆਪਦੀਆਂ ਜੋ ਵੀ ਦਿਮਾਗ ਵਿੱਚ ਗੱਲਾਂ ਹੁੰਦੀਆਂ ਆਪਾਂ ਸ਼ੇਅਰ ਕਰਦੇ ਹਾਂ ਅਤੇ ਉਹਦੇ ਨਾਲ ਕ੍ਰੀਏਟੀਵਿਟੀ ਵੀ ਆਉਂਦੀ ਹੈ ਅਤੇ ਮੈਨੂੰ ਲੱਗਦਾ ਪ੍ਰੋਡਕਟ ਵੀ ਵਧੀਆ ਬਣਦਾ ਬਾਅਦ ਵਿੱਚ ਸਾਡਾ ਦੂਜਾ ਦਿਨ ਇਹ ਸਾਡੇ ਹੈਗੇ ਮੈਨੀ ਭਾਜੀ ਮੈਨੀ ਸੋ ਅਸੀਂ ਪਹਿਲੀ ਵਾਰ ਸ਼ੂਟ ਕਰਨ ਲੱਗੇ ਹਾਂ ਦਿਲਜੀਤ ਨੂੰ ਬਹੁਤ ਹੀ ਐਕਸਾਈਟਮੈਂਟ ਅਸੀਂ ਵੈਸੇ ਸਰਪ੍ਰਾਈਜ਼ ਰੱਖਣਾ ਸੀਗਾ ਪਰ ਵੀਰੇ ਨੇ ਕੱਲ੍ਹ ਸਨੈਪ ਪਾ ਦਿੱਤੀ ਸੋ ਅਸੀਂ ਵੀ ਪਾ ਦਿੱਤੀ ਸਾਰੀ ਟੀਮ ਬਹੁਤ ਖੁਸ਼ ਹੋ ਸਾਡੇ ਕੈਨੇਡਾ ਤੋਂ ਮੈਸੇਜ ਆਈ ਜਾਂਦੇ ਕਿੱਦਾਂ ਸ਼ੂਟ ਕਰ ਰਹੇ ਹਾਂ ਸਾਰਾ ਵਾਹਿਗੁਰੂ ਮਿਹਰ ਕਰੀ ਥੈਂਕ ਯੂ ਸੋ ਮੱਚ ਸਾਰਿਆਂ ਦਾ ਅਤੇ ਹੁਣ ਅਗਲੀ ਖਬਰਾਂ ਦੇ ਵਿੱਚ ਚਲੋ ਬਸ ਹੋ ਗਿਆ
ਹਾਂਜੀ ਸੋ ਸਾਡਾ ਜਦੋਂ ਸ਼ੂਟ ਡਨ ਹੋਇਆ ਸਾਨੂੰ ਪਤਾ ਕਿੰਨੀ ਅਸੀਂ ਰਿਲੈਕਸ ਫੀਲ ਕੀਤਾ ਬਿਕਾਜ਼ ਵੀਰੇ ਨੇ ਜਾਣਾ ਸੀਗਾ ਕੱਲ੍ਹ ਨੂੰ ਉਹਨਾਂ ਦੀ ਫਲਾਈਟ ਸੀਗੀ ਅਤੇ ਅਸੀਂ ਬਹੁਤ ਅਸੀਂ ਦੂਸਰੇ ਦਿਨ ਫਿਰ ਡਿਜ਼ਨੀਲੈਂਡ ਵੀ ਗਏ ਉੱਥੇ ਸਾਡਾ ਐਕਸੀਡੈਂਟ ਵੀ ਹੋਇਆ ਰਵੀ ਨੇ ਮਾਰੀ ਗੱਡੀ ਚੀਨੇ ਨੇ ਆ ਕੇ ਗੱਡੀ ਠੋਕਤੀ ਐਕਚੁਲੀ ਸਾਡੇ 'ਚ ਸਾਡੀ ਗਲਤੀ ਨਹੀਂ ਸੀ ਅਤੇ ਅਸੀਂ ਡਿਜ਼ਨੀਲੈਂਡ ਗਏ ਇਹ ਸਾਡੀ ਫੋਟੋ ਹੈ ਇੱਕ ਜਿਹੜੀ ਉਹਦੇ ਕੀ ਹੁੰਦੇ ਕੈਸਲ ਦੇ ਸਾਹਮਣੇ ਸਾਡੀ ਟੈਂਟ ਟੈ ਵਧੀਆ ਨਾ ਸੋ ਬਹੁਤ ਵਧੀਆ ਰਿਹਾ ਜੀ ਸਾਡਾ ਐਕਸਪੀਰੀਅੰਸ ਮੈਂ ਬਹੁਤ ਆਪ ਦੇ ਵਿੱਚ ਮੈਂ ਬੜਾ ਮੈਨੂੰ ਕੌਨਫੀਡੈਂਸ ਮੇਰਾ ਹਾਈ ਹੋਇਆ ਅਤੇ ਸਾਡੀ ਸਾਰੀ ਟੀਮ ਨੇ ਬਹੁਤ ਮਿਹਨਤ ਕੀਤੀ ਇਨਫੈਕਟ ਜਿਹੜੇ ਸਾਡੇ ਪਿੱਛੇ ਵੀ ਕੈਨੇਡਾ ਵਿੱਚ ਵੀ ਸੀਗੇ ਸਾਰੀ ਟੀਮ ਉਹ ਵਾਰ ਵਾਰ ਫੋਨ ਕਰਕੇ ਪੁੱਛਦੇ ਰਹੇ ਕਿ ਕਿੱਦਾਂ ਰਿਹਾ ਕੀ ਰਿਹਾ ਅਤੇ ਮੈਂ ਮਿਸ ਵੀ ਬਹੁਤ ਕੀਤਾ ਉਹਨਾਂ ਨੂੰ ਅਤੇ ਉਮੀਦ ਕਰਦਾ ਇਨ ਫਿਊਚਰ ਤੁਸੀਂ ਇੱਦਾਂ ਹੀ ਪਿਆਰ ਕਰਦੇ ਰਹੋਗੇ ਅਤੇ ਇੱਦਾਂ ਹੀ ਸਾਨੂੰ ਉਮੀਦ ਕਰਦਾ ਕਿ ਜੇ ਅਸੀਂ ਲਾਇਕ ਹੋਏ ਸਾਨੂੰ ਆਪਣੀ ਸਾਡੀ ਇੰਡਸਟਰੀ ਦੇ ਬਹੁਤ ਬਹੁਤ ਵੱਡੇ ਆਰਟਿਸਟ ਸਾਨੂੰ ਜ਼ਰੂਰ ਮੌਕਾ ਦੇਣਗੇ ਅਤੇ ਅਸੀਂ ਸਿਰਫ ਬਿਲੀਵ ਕਰਦੇ ਹਾਂ ਹਾਰਡ ਵਰਕ ਵਿੱਚ ਮੈਨੂੰ ਲੱਗਦਾ ਕਿ ਕੰਮ ਕਰਨਾ ਚਾਹੀਦਾ ਜੋ ਤੁਸੀਂ ਕਰ ਰਹੇ ਹੋ ਉਹਨੂੰ ਦਿਲ ਨਾਲ ਕਰੋ ਤਾਂ ਤੁਸੀਂ ਕਿਤੇ ਵੀ ਪਿੱਛੇ ਨਹੀਂ ਰਹੋਗੇ ਅਤੇ ਜੋ ਤੁਸੀਂ ਚਾਹੁੰਦੇ ਹੋ ਉਹ ਤੁਹਾਨੂੰ ਮਿਲ ਜਾਣਾ ਹੈ ਇੱਕ ਦਿਨ ਪਿਆਰ ਕਰਦੇ ਰਹੋ ਜੀ ਸਬਸਕ੍ਰਾਈਬ ਕਰੋ ਚੈਨਲ ਲਵ ਯੂ